ਜਿਹੜੇ ਕਾਰਪੋਰੇਟ ਘਰਾਣਾ ਦੇ ਵਿਆਹ ਹੋ ਰਹੇ ਨੇ, ਕਰੋੜਾਂ ਕਰੋੜਾਂ ਦੀਆਂ ਜਿਹੜੀਆਂ ਘੜੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਸਰਕਾਰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਪੁੱਛਦੀ ਇਹ ਸਵਾਲ? लाडोवाल टोल प्लाजा मामले में हाईकोर्ट द्वारा हुई सुनवाई के बाद टोल प्लाजा पर एक बार फिर से एकत्रित हुए किसान यूनियन के नेता। कहा कि मीटिंग के बाद लगाया जाएगा पक्का मोर्चा। साथ ही ऐलान किया कि बेशक प्रशासन करे कार्रवाई, लेकिन नहीं हटेंगे पीछे। गौरतलब है कि हाईकोर्ट ने टोल खोलने के आदेश दे दिए है। जानकारी देते हुए भारतीय किसान यूनियन के प्रधान दिलबाग सिंह व भारतीय किसान यूनियन दुआपा के इंद्रवीर सिंह कादिया ने बताया कि आज सुबह किसानों व लोगों को सुबह 11 बजे तक टोल प्लाजा पहुंचने के लिए कहा गया था। हाईकोर्ट की तारीख से एक दिन पहले पंजाब सरकार के वकीलों ने लोगों का पक्ष पेश किया है। दिलबाग सिंह ने साथ ही ये भी कहा कि अब फिर से किसानों को लाडोवाल टोल प्लाजा पर पक्का मोर्चा लगाना पड़ेगा। हाईकोर्ट ने उनका पक्ष भी नहीं पूछा। लाडोवाल टोल प्लाजा पर किसान अपने स्टैंड पर कायम है। ਪ੍ਰਧਾਨ ਜੀ, ਤੁਸੀਂ ਅੱਜ ਜਥੇਬੰਦੀ ਅੱਜ ਫਿਰ ਇਕੱਠੀ ਹੈ, ਜੇ ਆਪਾਂ ਗੱਲ ਕਰੀਏ ਮਾਣਯੋਗ ਅਦਾਲਤ ਦੇ ਵੱਲੋਂ ਹਦਾਇਤ ਦਿੱਤੀ ਗਈ ਪੰਜਾਬ ਸਰਕਾਰ ਨੂੰ ਟੋਲ ਖੋਲਣ ਦੀ, ਅਤੇ 4 ਹਫ਼ਤੇ ਦਾ ਸਮਾਂ ਪੰਜਾਬ ਸਰਕਾਰ ਵੱਲੋਂ ਮੰਗਿਆ, ਕੀ ਕਹਿਣਾ ਚਾਹੁੰਦੇ ਜਥੇਬੰਦੀਆਂ ਫਿਰ ਇਕੱਠੀਆਂ ਹੋਈਆਂ? ਦੇਖੋ ਜੀ, ਪੰਜਾਬ ਸਰਕਾਰ ਨੇ ਤਾਂ ਮੰਗ ਕੇ ਸਮਾਂ ਲਿਆ 4 ਹਫ਼ਤੇ ਦਾ, ਵੀ 4 ਹਫ਼ਤੇ 'ਚ ਟੋਲ ਖੋਲ੍ਹ ਕੇ ਦਿਆਂਗੇ। ਪਰ ਸਾਨੂੰ ਇਹ ਪਤਾ ਲੱਗਿਆ ਵੀ ਇਹ NHA ਵਾਲੇ ਬਹੁਤੇ ਕਾਲੇ ਆ, ਇਹ ਤਾਂ ਅੱਜ ਹੀ ਖੋਲ੍ਹਣ ਨੂੰ ਫਿਰਦੇ ਸੀ। ਜਿੱਥੋਂ ਸਾਨੂੰ ਪਤਾ ਲੱਗਿਆ ਅਸੀਂ ਤਾਂ ਇਕੱਠੇ ਹੋਏ ਹਾਂ, ਅਸੀਂ ਆਵਾਜ਼ ਦਿੱਤੀ, ਤੁਸੀਂ ਮੀਡੀਆ ਵਾਲੇ ਸਾਰੇ ਭਰਾ ਆਏ ਜੇ, ਤੁਸੀਂ ਪਹਿਲਾਂ ਵੀ 16 ਤਰੀਕ ਤੋਂ ਸਾਡੇ ਨਾਲ ਰਹੇ, ਤੁਹਾਡਾ ਸਾਰੇ ਮੀਡੀਆ ਦਾ ਧੰਨਵਾਦ। ਪਰ ਕਿਤੇ ਨਾ ਕਿਤੇ ਇਹ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੀਆਂ ਕੰਪਨੀਆਂ ਨੇ ਸੈਂਟਰ ਸਰਕਾਰ ਦੀਆਂ, ਇਹ ਦੇਖਦੀਆਂ ਨੇ ਵੀ ਸਾਨੂੰ ਗੱਲਬਾਤ ਕਰਨ ਦੀ ਕੋਈ ਲੋੜ ਨਹੀਂ ਗੀ, ਸਾਡੇ ਕੋਲ ਅਦਾਲਤਾਂ ਹੈਗੀਆਂ ਨੇ, ਵੀ ਅਸੀਂ ਅਦਾਲਤ ਦੇ ਵਿੱਚ ਕੇਸ ਲਾਵਾਂਗੇ, ਜੱਜ ਵੀ ਸਾਡੇ ਆ, ਵਕੀਲ ਵੀ ਸਾਡੇ ਆ, ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈਗੀ। ਕੱਲ੍ਹ ਪੂਰੀ ਬਹਿਸ ਤੋਂ ਬਾਅਦ 'ਚ ਵੀ ਪਬਲਿਕ ਹਿੱਤ 'ਚ ਫੈਸਲਾ ਨਹੀਂ ਆਇਆ, ਕਾਰਪੋਰੇਟ ਜਿਹੜਾ ਫੈਸਲਾ ਕਾਰਪੋਰੇਟ ਘਟਾਉਣ ਦੇ ਹੱਕ ਚਲੇ ਗਿਆ ਔਰ ਟੋਲ ਖੋਲ੍ਹਣ ਦੇ। ਪਰ ਅਸੀਂ ਕਹਿੰਦੇ ਹਾਂ ਵੀ ਜਿੰਨਾ ਚਿਰ ਅਸੀਂ ਇੱਥੇ ਬੈਠੇ ਹਾਂ, ਅਸੀਂ ਇਹ ਟੋਲ ਨਹੀਂ ਚੱਲਣ ਦਿਆਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਟੋਲ ਨਹੀਂ ਚੱਲੂਗਾ। ਅਸੀਂ ਕਹਿੰਦੇ ਟੋਲ ਚਲਾਓ, ਪਰ ਸਾਡੀਆਂ ਮੰਗਾਂ ਪੂਰੀਆਂ ਕਰੋ, ਫਿਰ ਚਲਾ ਲਓ। ਦੇਖੋ, ਇਹ ਟੈਕਸ ਜਿਹੜਾ ਬਚਿਆ, ਅਸੀਂ ਕਹਿੰਦੇ ਹਾਂ ਵੀ ਜਦੋਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਦਾਇਰੇ ਆ, ਚਾਹੇ ਉਹ ਪ੍ਰਾਈਵੇਟ ਦਾਇਰੇ ਆ, ਚਾਹੇ ਉਹ ਸਰਕਾਰ ਦੇ ਪੱਖੋਂ ਪ੍ਰੋਪਰਟੀ ਟੈਕਸ ਆ, ਦੂਜੇ ਤੀਜੇ ਜਿੰਨੇ 64 ਤਰ੍ਹਾਂ ਦਾ ਟੈਕਸ ਦੇ ਕੇ ਅਸੀਂ ਸਰਕਾਰ ਨੂੰ 20 ਲੱਖ ਕਰੋੜ ਰੁਪਈਆ ਸਾਲ ਦਾ ਇਕੱਠਾ ਕਰਕੇ ਦਿੰਦੇ, ਸਾਡਾ ਪੈਸਾ ਜਾ ਕਿੱਥੇ ਰਿਹਾ? ਸਾਡੇ ਪੈਸੇ ਦਾ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਉਹ ਪੈਸਾ ਇੰਨਾ ਜਿਹੜਾ ਇਹ ਜਾਂਦਾ ਕਿੱਥੇ ਆ। ਔਰ ਇਹਨਾਂ ਦੇ ਮੰਤਰੀਆਂ ਦੇ ਜਵਾਕ ਸਾਡੇ ਪੈਸਿਆਂ 'ਤੇ ਐਸ਼ ਕਰਦੇ, ਅਸੀਂ ਮਰ ਮਰ ਕੇ ਪੈਸਾ ਕਮਾਉਂਦੇ ਹਾਂ, ਕੋਈ ਹਲ ਵਾਹੁੰਦਾ, ਕੋਈ ਖੇਤੀ 'ਚ ਕੰਮ ਕਰਦਾ, ਕੋਈ ਮਜ਼ਦੂਰੀ ਕਰਦਾ, ਕੋਈ ਡਰਾਈਵਰੀ ਕਰਦਾ ਸੜਕਾਂ 'ਤੇ, ਅਤੇ ਇਹ ਇਹਨਾਂ ਨੂੰ ਅਸੀਂ ਲੁੱਟ ਸੁੱਟ ਦੇ ਅੱਡੇ ਬਣਾ ਰੱਖੇ ਆ। ਟੋਲ ਪਲਾਜ਼ੇ ਨਹੀਂ, ਇਹ ਲੁੱਟ ਦੇ ਅੱਡੇ ਨੇ, ਇਹ ਸਾਡੀ ਲੁੱਟ ਹੋ ਰਹੀ ਇੱਥੇ, ਅਸੀਂ ਇਹ ਲੁੱਟ ਬੰਦ ਕਰਾਉਣੀ ਆ। ਅਸੀਂ ਆਮ ਜਨਤਾ ਨੂੰ ਕਹਿੰਦੇ ਜਾਗੋ ਜਾਗੋ, ਉੱਠੋ, ਇਹਨਾਂ ਦਾ ਤਖਤਾ ਪਲਟੀਏ, ਇਹ ਜਿਹੜੀ ਲੁੱਟ ਆ ਇਹਨੂੰ ਬੰਦ ਕਰੀਏ। ਪੱਕੇ ਤੌਰ 'ਤੇ ਬਹਿਣਾ ਪਿਆ ਤਾਂ ਵੀ ਬੈਠਾਂਗੇ, ਪਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ ਅਸੀਂ ਟੋਲ ਨਹੀਂ ਚਲਾਉਣ ਦੇਣਾ। ਸਾਡੀ ਰਣਨੀਤੀ ਇਹੀ ਆ, ਚਾਹੇ ਸਾਨੂੰ ਇੱਥੇ ਬਹਿਣਾ ਪਵੇ ਚਾਹੇ ਨਾ ਬੈਠੀਏ, ਪਰ ਇਹ ਟੋਲ ਨਹੀਂ ਚੱਲਣ ਦਿੰਦੇ। ਦੇਖੋ ਜੀ, 16 ਤਰੀਕ ਤੋਂ ਜਿਹੜਾ ਧਰਨਾ ਨਿਰੰਤਰ ਚੱਲ ਰਿਹਾ ਵਾ ਔਰ ਇਹ ਜਾਰੀ ਆ, ਕਿਉਂਕਿ ਜਿਹੜੇ ਜਥੇਬੰਦੀ ਵੱਲੋਂ ਜਿਹੜੇ ਸਾਡੇ ਨਿਸ਼ਾਨ ਲਾਏ ਗਏ ਨੇ, ਇਹ ਸਾਡੇ ਪੱਕੇ ਤੌਰ 'ਤੇ ਲੱਗੇ ਹੋਏ ਆ, ਇਹ ਸਾਡੀ ਹਾਜ਼ਰੀ ਸਮਝੋ ਤੁਸੀਂ। ਔਰ ਜੇ ਪੱਕੇ ਤੌਰ 'ਤੇ ਸਾਨੂੰ ਵੀ ਬਹਿਣਾ ਪਿਆ ਤਾਂ ਅਸੀਂ ਅੱਜ ਮੀਟਿੰਗ ਕਰਾਂਗੇ, ਅਸੀਂ ਪੱਕੇ ਤੌਰ 'ਤੇ ਬੈਠਾਂਗੇ, ਪਰ ਜਿਹੜੀ ਆ ਧੱਕੇਸ਼ਾਹੀ ਚੱਲ ਰਹੀ ਹੈ ਅਸੀਂ ਪੂਰੀ ਨਹੀਂ ਹੋਣ ਦੇਵਾਂਗੇ।
ਅਸੀਂ ਇਹ ਸੜਕਾਂ 'ਤੇ ਹੀ ਬੈਠੇ ਹੀ ਤਾਂ ਵਾਂ, ਜੇ ਸਾਡੀ ਨਿਆਲੇ ਅਦਾਲਤ ਗੱਲਾਂ ਨਹੀਂ ਗੱਲ ਸਾਡੀ ਸੁਣ ਲਵੇ ਤਾਂ ਸਾਨੂੰ ਸੜਕਾਂ 'ਤੇ ਬਹਿਣ ਦੀ ਲੋੜ ਹੀ ਨਾ ਪਵੇ। ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਮਤਲਬ ਨਿਆਲੇ ਹੋ ਗਈ ਆ, ਜਿਹੜੇ ਕੋਰਟ ਨੇ ਇਹਨਾਂ ਦੇ ਵੀ ਧੋਣ ਚਕੀਲਾ ਤਾਂ ਹੀ ਫਸਿਆ ਹੋਇਆ NHA ਵਾਲਿਆਂ ਦੇ। ਇਹਨਾਂ ਨੂੰ ਪਤਾ ਵੀ ਜਿਹੜੇ ਕਾਰਪੋਰੇਟ ਘਰਾਣੇ ਆ ਇਹ ਕੋਰਟਾਂ ਦੇ ਵਿੱਚ ਜਾਣਗੇ ਅਤੇ ਸਾਡੀ ਸੁਣਵਾਈ ਹੋਊਗੀ ਅਤੇ ਟੋਲ ਪਲਾਜ਼ੇ ਚੱਲ ਜਾਣਗੇ। ਅਤੇ ਤੁਸੀਂ ਇਹ ਗੱਲ ਲਿਖੋ, ਲੋਕੀ ਤਾਂ ਚਾਹੁੰਦੇ ਆ ਜਾਂ ਰੋਡ ਟੈਕਸ ਅਤੇ ਜਾਂ ਟੋਲ ਟੈਕਸ, ਜਾਂ ਤਾਂ ਸਰਕਾਰ ਰੋਡ ਟੈਕਸ ਲੈ ਲਵੇ ਅਤੇ ਜਾਂ ਟੋਲ ਟੈਕਸ ਲੈ ਲਵੇ। ਇਹ ਸਰਕਾਰ ਡਿਸਾਈਡ ਕਰੇ ਵੀ ਇਹਨੇ ਲੈਣਾ ਕੀ ਆ। ਇਹ ਜਿਹੜੇ ਟੈਕਸ 'ਤੇ ਟੈਕਸ ਠੋਕੀ ਜਾਂਦੀ ਆ ਲੋਕਾਂ 'ਤੇ, ਇਹ ਅਸੀਂ ਕੰਮ ਨਹੀਂ ਕ ਚੱਲਣ ਦੇਵਾਂਗੇ। ਇਹ ਜਿਹੜਾ ਗਬਨ ਹੋ ਰਿਹਾ ਵੱਡੇ ਲੈਵਲ 'ਤੇ, ਜਿਹੜੇ ਕਾਰਪੋਰੇਟ ਘਰਾਣਿਆਂ ਦੇ ਵਿਆਹ ਹੋ ਰਹੇ ਨੇ, ਕਰੋੜਾਂ ਕਰੋੜਾਂ ਦੀਆਂ ਜਿਹੜੀਆਂ ਘੜੀਆਂ ਦਿੱਤੀਆਂ ਜਾ ਰਹੀਆਂ ਨੇ, ਇਹ ਸਰਕਾਰ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਪੁੱਛਦੀ ਇਹ ਸਵਾਲ? ਇਹ ਜਿਹੜੇ ਸਾਡੇ ਕਿਸਾਨ ਨੇ ਗਰਮੀ 'ਚ ਹਲ ਵਾਹੁੰਦੇ ਆ, ਔਰ ਜਿਹੜੇ ਮਜ਼ਦੂਰ ਆ ਕੰਮ ਕਰਦੇ ਆ, ਜਿਹੜੇ ਸਾਡੇ ਡਰਾਈਵਰ ਵੀਰ ਆ ਉਹ ਗੱਡੀਆਂ ਚਲਾਉਂਦੇ ਆ, ਦਿਹਾੜੀਆਂ ਕਰਦੇ ਆ, ਉਹ ਪੈਸਾ ਇਹ ਇੱਥੇ ਲੁੱਟ ਸੁੱਟ ਕਰਕੇ ਉਹਨਾਂ ਦੀ ਜੇਬਾਂ 'ਚ ਪਾ ਰਹੇ ਨੇ। ਅਤੇ ਜਿਹੜੀ ਨਿਆਲੇ ਆ ਇਹ ਵੀ ਫਿਰ ਮੈਂ ਤਾਂ ਕਹਿੰਦਾ ਵੀ ਨਿਆਲੇ ਵੀ ਨਿਆਂ ਨਹੀਂ ਕਰ ਰਿਹਾ। ਅਸੀਂ ਜਦ ਕਿਸੇ ਨਾਲ ਕੋਈ ਪੰਗਾ ਪੈਂਦਾ ਨਾ ਤਾਂ ਲੋਕ ਇਹ ਕਹਿ ਦਿੰਦੇ ਆ ਵੀ ਅਸੀਂ ਆਈ ਵਿਲ ਸੀ ਯੂ ਇਨ ਕੋਰਟ। ਅਤੇ ਜੇ ਇਹ ਕੋਰਟ ਦੇ ਹਾਲਾਤ ਇਹੋ ਜਿਹੇ ਹੋ ਗਏ ਤਾਂ ਉਹ ਦਿਨ ਦੂਰ ਨਹੀਂ ਵੀ ਲੋਕਾਂ ਨੇ ਕੋਰਟਾਂ ਤੋਂ ਵੀ ਲੋਕਾਂ ਦਾ ਵਿਸ਼ਵਾਸ ਟੋਟਲ ਤੌਰ 'ਤੇ ਉੱਠ ਜਾਏਗਾ। ਕੋਰਟ ਨੇ ਜੀ ਉਦਣ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ, ਉਹਨਾਂ ਨੇ ਸਾਨੂੰ ਕਿਹਾ ਵੱਖਰੇ ਤੌਰ 'ਤੇ ਤੁਸੀਂ ਆਪਦੀ ਦਾਇਰ ਕਰ ਲਓ, ਵੀ ਤੁਸੀਂ ਆਪਣਾ ਪੱਖ ਰੱਖਣਾ ਰੱਖ ਸਕਦੇ ਹੋ ਤੁਸੀਂ ਰੱਖੋ, ਪਰ ਉਹ ਬਗੈਰ ਪੱਖ ਸੁਣੇ ਉਹਨਾਂ ਨੇ ਇਹ ਐਲਾਨ ਕਰਤਾ ਵੀ ਤੁਸੀਂ ਟੋਲ ਟੈਕਸ ਚਲਾ ਦਿਓ। ਟੋਲ ਟੈਕਸ ਤਾਂ ਇਹ ਚੱਲਣਾ ਤਾਂ ਚਾਹੀਦਾ, ਇਹ ਪੱਖ ਸਾਡਾ ਸੁਣ ਕੇ ਇਹ ਸੁਣਨ, ਫੈਸਲਾ ਲੈਣ, ਫਿਰ ਚਲਾਉਣ। ਇਹ ਤਾਂ ਫਿਰ ਪੱਕੇ ਤੌਰ 'ਤੇ ਹੀ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਇਹ ਤਾਂ ਫਿਰ ਕਾਰਪੋਰੇਟ ਘਰਾਣੇ ਦੀ ਗੱਲ ਹੀ ਸੁਣ ਰਹੀ ਆ। ਜਿਹੜੀ ਕਹਿੰਦੀ ਆ ਵੀ ਹਾਂ ਆਹ ਤੁਹਾਨੂੰ ਦਿੱਤੇ ਜੀ ਮਹੀਨਾ ਦਿੱਤਾ, ਪ੍ਰਸ਼ਾਸਨ ਕਹਿੰਦਾ ਵੀ ਮਹੀਨੇ ਦੇ ਵਿੱਚ ਤੁਸੀਂ ਆਪਦਾ ਟੋਲ ਪਲਾਜ਼ਾ ਚਲਾ ਦਿਓ, ਬਗੈਰ ਪੱਕ ਸੁਣੇ ਕੋਈ ਫੈਸਲਾ ਦੇ ਦੇਵੇ ਤਾਂ ਆਪਾਂ ਮੰਨਾਂਗੇ ਉਹ ਚੀਜ਼ ਨੂੰ? ਆਪਾਂ ਕਹਾਂਗੇ ਵੀ ਧੱਕਾ ਹੋ ਰਿਹਾ, ਔਰ ਅਸੀਂ ਇਹ ਬਿਲਕੁਲ ਧੱਕਾ ਹੋਣ ਨਹੀਂ ਦੇਵਾਂਗੇ। ਅਸੀਂ ਇੱਥੇ ਸੜਕਾਂ 'ਤੇ ਬੈਠੇ ਹਾਂ ਅਤੇ ਸਾਰੇ ਲੋਕ ਸਾਡੇ ਨਾਲ ਨੇ, ਔਰ ਅਸੀਂ ਇੱਥੇ ਸੜਕਾਂ 'ਤੇ ਬੈਠਾਂਗੇ। ਦੇਖੋ ਜੀ, ਜਥੇਬੰਦੀਆਂ ਨੂੰ ਰੋੜਾਂ 'ਤੇ ਲੋਕਾਂ ਨੂੰ ਸੜਕਾਂ 'ਤੇ ਕਿਉਂ ਬਹਿਣਾ ਪਿਆ? ਕਿਉਂਕਿ ਨਿਆਲੇ ਤੋਂ ਲੋਕਾਂ ਦਾ ਵਿਸ਼ਵਾਸ ਉੱਡ ਗਿਆ, ਔਰ ਆਪਾਂ ਦੇਖ ਹੀ ਰਹੇ ਹਾਂ ਬਗੈਰ ਕੋਈ ਦਲੀਲ ਸੁਣੇ ਫੈਸਲਾ ਦੇਣਾ ਕੋਰਟ ਦਾ। ਮੈਂ ਕਹਿੰਦਾ ਵੀ ਇਹ ਤਾਂ ਸਾਫ ਹੀ ਸਾਰਿਆਂ ਨੂੰ ਪਤਾ ਲੱਗ ਰਿਹਾ ਵੀ ਜਿਹੜੀ ਕੋਰਟ ਆ ਇਹ ਕਿਹੜੇ ਕਾਰਪੋਰੇਟ ਘਰਾਣੇ ਦੀ ਸੁਣਵਾਈ ਕਰ ਰਹੀ ਆ, ਔਰ ਇਹ ਧੱਕਾ ਹੋ ਰਿਹਾ ਨਿਰੰਤਰ। ਔਰ ਤੁਸੀਂ ਇਹ ਗੱਲ ਜ਼ਰੂਰ ਲਿਖਿਓ ਵੀ ਜਾਂ ਟੋਲ ਟੈਕਸ ਅਤੇ ਜਾਂ ਰੋਡ ਟੈਕਸ, ਇਹ ਗੱਲ ਜ਼ਰੂਰ ਹੋਣੀ ਚਾਹੀਦੀ ਆ। ਰੋਡ ਟੈਕਸ ਵੀ ਠੋਪੀ ਤੁਰੇ ਆਉਂਦੇ ਆ, ਕਮਰਸ਼ਲ ਗੱਡੀਆਂ ਦੇ ਟੈਕਸ ਅੱਡ ਲਈ ਜਾਂਦੇ ਆ, ਕਮਰਸ਼ਲ ਗੱਡੀਆਂ ਨੂੰ ਹੋਰ ਟੈਕਸ ਅੱਡ ਪਾਈ ਜਾਂਦੇ ਆ। ਸਾਡੀ ਮੀਟਿੰਗ, ਸਾਡਾ ਧਰਨਾ ਤਾਂ ਦੇਖੋ ਜੀ 16 ਤਰੀਕ ਤੋਂ ਜਾਰੀ ਆ, ਔਰ ਇਹ ਜਾਰੀ ਰਹੂਗਾ ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਜੇ ਕਹਿੰਦੇ ਆ ਨਾ ਵੀ ਟੋਲ ਪਲਾਜ਼ਾ ਚਲਾਵਾਂਗੇ ਤਾਂ ਚਲਾ ਕੇ ਦਿਖਾਉਣ, ਅਸੀਂ ਆਵਾਂਗੇ ਇੱਥੇ ਖੜਾਂਗੇ। ਅਸੀਂ ਸਾਨੂੰ ਜੇ ਬਹਿਣਾ ਵੀ ਪਿਆ, ਅਸੀਂ ਤਾਂ ਬੈਠੇ ਹੀ, ਸਾਡੇ ਨਿਸ਼ਾਨ ਲੱਗਿਆ ਹੋਇਆ, ਅਸੀਂ ਬੈਠੇ ਹਾਂ ਉਦਣ ਦੇ, ਸਾਡੇ ਰੋਜ਼ ਦੀ ਇੱਥੇ ਮਤਲਬ ਹਾਜ਼ਰੀ ਹੈਗੀ ਆ। ਪਰ ਜੇ ਸਾਨੂੰ ਪੱਕੇ ਤੌਰ 'ਤੇ ਵੀ ਬਹਿਣਾ ਪਿਆ, ਲੋਕ ਕਹਿਣਗੇ, ਤਾਂ ਅਸੀਂ ਪੱਕੇ ਤੌਰ 'ਤੇ ਵੀ ਇੱਥੇ ਤੰਬੂ ਕੱਢ ਕੇ ਬਹਿ ਜਾਂਗੇ।